सर आज तुम विशेष इतने तलवंडी के आए हो तो की अज सर मुख्य कारण रहा तो की इन्हों समस्यावान सर? देखो जी समस्या नहीं, मैं तो बधाई देना है पंजाब के किसान ने, खास करके फिरोजपुर के किसान ने एक छोटा जा कदम पटिया, छोटा जा कदम पटिया तो बहुत दूर तक रोशनियां दिसन लग पई हैं। किसानों ने कट्ठे हो के आपका एक कोऑपरेटिव एक सिस्टम बना के बेंचमार्क जिहड़ा मिर्च जिहड़ी कि सिटनी पैंदी सी बेंचमार्क प्राइस फिक्स किया तो मार्केट में उदू वध प्राइस मिलन लग पिया। इन्हां नूं मंडीकरण के संबंध में मंडिया के संबंध में निक्कियां मोटियां कुछ समस्यावां आउंदियां सी, उन्हां बारे साढ़े बहुत ही सत्कारयोग जिहड़े डिप्टी कमिश्नर साहब उन्होंने भरोसा दवाया भी सारिया ही जिहड़ियां प्रॉब्लम इन्हां दियां हल कर दित्तियां जाणगियां। और साढ़े MLA माणयोग भुल्लर साहब, दहिया साहब, सरारी साहब ये भी अज इत्थे अचेचे तौर पर पहुँचे और ये वधाई देण वास्ते किसानां नूं। बिल्कुल हुण पता लग्गिया भी वो जिहड़े 3 काले कानून क्यों बनाए सी। असल दे विच आ जिहड़ी साडी मिट्टी है ये मिट्टी नहीं, ये सोना है, ये सोना उगलदी है। हुण तां ही लुट हो रही सी, किसे सरकार ने ध्यान ही नहीं दिता इस लुट नूं रोकण वास्ते। साडे पंजाब की निरंतर लुट हो रही सी। इन्होंने इत्थे दस्सिया भी करोड़ां रुपईआं की रोज़ इत्थों सब्जी विकदी है लेकिन वो किसी रिकॉर्ड च नहीं आती। और डिप्टी कमिश्नर साहब ने इंस्ट्रक्शन देती है वो सारा रिकॉर्ड करे, हमने जाएंगे जी फिरोजपुर शहर वाली मंडी है उत्थे जिन्ना भी माल आया वा वो सारे ऑन रिकॉर्ड लैके आने, MLA साहब भी जाएंगे। सो जी एक तरह लुट भी बंद होएगी लेकिन सब तो वड्डी वधाई है साडे किसानां जिहड़े जागरूक होए आ, आप खुद वैल्यू एडिशन करन च लगे आ। इन्हां नूं एक प्रॉब्लम आउंदी सी राजस्थान दे विच जाके आपदी प्रोड्यूस वेचण दी, जिहड़ी कि देश का किसान कितों भी कितने जाके वेच सकता लेकिन उहदा भी हल करता। सो सारियां कोई भी प्रॉब्लम साढ़े बहुत काबल डिप्टी कमिश्नर साहब, साड़ी एडमिनिस्ट्रेशन बड़ी, साडे एग्रीकल्चर डिपार्टमेंट के जिहड़े अफसर है, पंजाब एग्रो के अफसर है, मंडी बोर्ड के अफसर है, ये बड़े काबल ने सारियां समस्याओं का हल करते हैं। फिरोजपुर नूं कलस्टर बना दिया गया लेकिन जिहड़ी हरी मिर्च है वो इस बार बड़े ही घट रेट से विकी है, किसानों उन्हां दा मुल ही आपदा नहीं मिल पाया। जिहड़ी पिछले साल 25 रुपये विकी सी ऐतकी 7 से 10 रुपये विकी है जी, इन्हें तो कितना देखते हो? नहीं नहीं ऐतकी तां वधाता इन्हां ने आ कलस्टर दा ही, हाँ कलस्टर दा ही, कलस्टर का ही जी करामात है। जोड़ा मायला साहब बहुत बहुत बधाई, साढ़े मंत्री साहब और किसानों बधाई जिन्होंने यार कि 27 रुपये वेची होना। सर एक किसान आप 28 रुपये लै रहे लेकिन जोड़ा पंजाब एग्रो है 24 रुपये मिनीमम रेट से लै रहे, कि देखते हो क्योंकि सरकार का ही एक उपराला कर उत्थे कितने कोई गैप है वो वास्ते मीटिंग रख ली अगले मंगलवार ठीक कर लेंगे। देखो जी एक गल क्लीयर है, एक कॉमन सेंस कहती जी मंडियां वो किसानों वास्ते बनाई गई ताकि आपकी फसल इतने लिया के उन्हें प्रोसैस कर सकन, साफ संभाल कर सकन, उस तो बाद व्यापारी आता। सो कई कई व्यापारी को छोटे मोटे अधिकारियों का साठ गांठ करके किसानों पिछले समय च तंग करते आए हैं, पर हुण भगवंत सिंह मान होर की सरकार है, ये आम आदमी जेडे अरविंद केजरीवाल की सरकार है, इतने सारा कुछ ईमानदारी होएगा। सो किसी को भी हुण तंग नहीं किया जाएगा। सर किसानां दे वल्लों जिहड़ी है कृषि की तब्दीली तां कर लई गई लेकिन इन्हां दी जिहड़ियां हुण मिर्चां ने ओह बाहर किदां जाणगियां जी, उन्हां दा कोई रूट प्लैन बणिआ जी पंजाब सरकार दा? ये साडे वड्डे किसान इन्हां दी मिर्चां भी वड्डियां है ते जिथे मर्जी लै जाणगे हुण बेफिक्र हो जाणगियां। ਦਵਾਏ ਸੀਗੇ ਕੀ ਉਹਨਾਂ ਦਾ ਇੱਥੇ ਆਉਣ ਦਾ ਵਿਸ਼ਾ ਰਿਹਾ ਅੱਜ? ਹਾਂਜੀ ਅੱਜ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਅਸੀਂ ਜਿਵੇਂ ਇੱਥੇ ਮਿਰਚ ਸੁਕਾ ਰਹੇ ਹਾਂ, ਸਾਨੂੰ ਕਈ ਮੁਸ਼ਕਲਾਂ ਇੱਥੇ ਆ ਰਹੀਆਂ ਸੀ ਮਿਰਚ ਸੁਕਾਉਣ ਦੇ ਵਿੱਚ, ਵੀ ਜਿਵੇਂ ਮੰਡੀਕਰਨ ਦੇ ਵਿੱਚ ਵੀ ਅਸੀਂ 40 ਕਿਲੋਮੀਟਰ ਤੋਂ ਦੂਰ ਮੰਡੀ ਤੋਂ ਲੈ ਕੇ ਆਏ ਹਾਂ, ਫਿਰੋਜ਼ਪੁਰੋਂ ਅਸੀਂ ਮਿਰਚ ਲੈ ਕੇ ਆਉਣੇ ਇੱਥੇ 40 ਕਿਲੋਮੀਟਰ ਸਾਨੂੰ ਹੈਗਾ ਇੱਥੋਂ, ਅਤੇ ਇੱਥੇ ਸਾਨੂੰ ਮੁਸ਼ਕਲ ਇਹ ਆ ਰਹੀ ਸੀ ਵੀ ਇੱਥੋਂ ਦੇ ਜਿਹੜੇ ਹੈਗੇ ਸੈਕਟਰੀ ਸਾਹਿਬ ਉਹ ਬੋਲਦੇ ਸੀ ਵੀ ਤੁਸੀਂ ਮੰਡੀ ਹੁਣ ਹੋਰ 10 ਦਿਨਾਂ ਤੱਕ ਖਾਲੀ ਕਰ ਦਿਓ ਕਿਉਂਕਿ ਇੱਥੇ ਮੱਕੀ ਆਉਣ ਵਾਲੀ, ਅਤੇ ਸਾਡੇ ਵਾਸਤੇ ਇੱਕ ਬੜੀ ਵੱਡੀ ਮੁਸ਼ਕਲ ਹੈ ਜਿਹੜਾ ਪੂਰਾ ਫਿਰੋਜ਼ਪੁਰ ਦੀਆਂ ਮੰਡੀਆਂ ਨੇ ਸਾਰੀਆਂ ਵਪਾਰੀ ਨੇ ਮੱਲੀਆਂ ਆਈਆਂ ਪਹਿਲਾਂ ਹੀ, ਮੰਡੀ ਉੱਥੇ ਕੋਈ ਨਹੀਂ ਖਾਲੀ, ਹੁਣ ਅਸੀਂ ਇੰਨਾ ਮਾਲ ਫਿਰ ਕਿੱਥੇ ਸਿਖਾਵਾਂਗੇ? ਸਾਡੀ ਸਭ ਤੋਂ ਵੱਡੀ ਇਹ ਮੁਸ਼ਕਲ ਸੀ। ਦੂਸਰੀ ਸਾਡੀ ਇਹ ਸਮੱਸਿਆ ਸੀ, ਅਸੀਂ ਉਹਨਾਂ ਨੂੰ ਦੱਸੀ ਵੀ ਹੁਣ ਸਾਡਾ ਮਾਲ ਸਾਰਾ ਤਿਆਰ ਹੈ, ਬਾਰਦਾਨਾ ਲੱਗਾ ਆਇਆ ਇਹਨੂੰ, ਜੇ ਕਿਤੇ ਕੋਲਡ ਸਟੋਰ ਇੱਥੇ ਬਣੇ ਤਾਂ ਕੋਲਡ ਸਟੋਰ 'ਚ ਸਾਰਾ ਮਾਲ ਲੱਗ ਜਾਵੇ ਤਾਂ ਸਾਡੇ ਵਾਸਤੇ ਬਹੁਤ ਵਧੀਆ, ਕਿਉਂਕਿ ਹੁਣ ਹੋਰ ਵੀ ਜਿਵੇਂ ਹੈਗੇ ਪਿੰਡ ਮਿਰਚ ਵੀ ਟੁੱਟਦੀ ਲੈ ਕੇ ਵੀ ਆਉਣੀ ਇੱਥੇ ਸੁਕਾਉਣੀ ਵੀ, ਇਹ ਬੜੇ ਜ਼ਿਆਦਾ ਕੰਮ ਨੇ। ਅਤੇ ਹੁਣ ਜੇ ਅਸੀਂ ਉਧਰਲੇ ਪਾਸੇ ਵੇਚਣ ਵਾਲੇ ਪਾਸੇ ਵੀ ਹੁੰਦੇ ਤਾਂ ਸਾਡੇ 2 ਬੰਦੇ ਉਧਰ ਨੂੰ ਤੁਰ ਪੈਣਗੇ ਬਾਹਰ ਨੂੰ, ਅਤੇ ਇਹ ਸਮੱਸਿਆ ਬਹੁਤ ਵੱਡੀ ਸਾਡੇ ਵਾਸਤੇ। ਅਤੇ ਇਹਨਾਂ ਵੱਲੋਂ ਕੀ ਸ਼ਵਾਸਨ ਦਿੱਤਾ ਗਿਆ ਜੀ? ਦੇਖੋ ਜੀ ਉਹਨਾਂ ਵਾਅਦਾ ਸਾਡਾ ਕੀਤਾ ਵੀ ਜ਼ਰੂਰ ਤੁਹਾਡੇ ਕੋਲਡ ਸਟੋਰ ਲੱਗੇਗਾ, ਅਤੇ ਬਾਕੀ ਮੰਡੀਆਂ ਦਾ ਵੀ ਉਹਨਾਂ DC ਸਾਹਿਬ ਨੂੰ ਕਰਤਾ ਆਰਡਰ,
ਤੇ ਰੇਟ ਦੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਰੇਟ ਦਾ ਕਿਸਾਨਾਂ ਦਾ ਰੇਟ ਜਿਹੜਾ ਕਿਸਾਨਾਂ ਨਾਲ ਉਹ ਅਸੀਂ ਕੀਤਾ ਵੀ 28 ਰੁਪਏ ਇੱਕ ਵਰਾਈਟੀ 28 ਰੁਪਏ ਇੱਕ 34 ਰੁਪਏ ਵੀ ਪੂਰੇ ਫਿਰੋਜ਼ਪੁਰ ਨੂੰ ਕਹਿਤਾ ਵੀ ਜਿਹੜੇ ਛੋਟੇ ਕਿਸਾਨ ਨੇ ਵਪਾਰੀ ਨੂੰ ਮਾਲ ਇਸ ਤੋਂ ਘੱਟ ਨਾ ਦਿਓ ਜੇ ਵੱਧ 1 ਰੁਪਈਆ ਵਟੀਂਦਾ ਤੁਸੀਂ ਵੱਟ ਲਓ ਵੀ ਘੱਟ ਤੋਂ ਘੱਟ ਰੇਟ ਇਹ ਰੱਖਤਾ ਅਸੀਂ ਪੰਜਾਬ ਸਰਕਾਰ ਵੀ ਕੋਈ ਉਪਰਾਲਾ ਕਰ ਰਹੀ ਹੈ ਕਿ ਕਿਸਾਨਾਂ ਦੇ ਕੋਲੋਂ ਇਹ ਜਿਹੜੀ ਆ ਮਿਰਚ ਖਰੀਦ ਸਕੇ ਜੀ ਨਹੀਂ ਪੰਜਾਬ ਸਰਕਾਰ ਅਜੇ ਕੋਈ ਉਪਰਾਲਾ ਨਹੀਂ ਕਰ ਰਹੀ ਸ਼ਾਇਦ ਆਉਣ ਵਾਲੇ ਟਾਈਮ 'ਚ ਕੋਈ ਇਹਦੇ ਬਾਰੇ ਜ਼ਰੂਰ ਸੋਚਣਗੇ ਅਤੇ ਕੋਈ ਏਜੰਸੀ ਖਰੀਦ ਕਰਦੀ ਹੈ ਜੀ ਏਜੰਸੀ ਖਰੀਦ ਕਰਦੀ ਪੰਜਾਬ ਐਗਰੋ ਪੰਜਾਬ ਐਗਰੋ ਦਾ ਰੇਟ ਹੈ 24 ਰੁਪਏ ਅਤੇ ਉਹ ਪਹੁੰਚ ਮੰਗਦੇ ਨੇ ਹਬੋਰ ਜੀ ਜਿਹੜਾ ਕਿ ਫਿਰੋਜ਼ਪੁਰ ਤੋਂ 125 ਕਿਲੋਮੀਟਰ ਹੈ ਅਤੇ ਇੱਕ ਜ਼ਿਮੀਂਦਾਰ ਨੇ ਜੇ 10 ਕੁਇੰਟਲ ਮਿਰਚ ਤਰਾਈ ਹੈ ਤਾਂ ਉਹ 125 ਕਿਲੋਮੀਟਰ ਜਾਣ 'ਚ ਉਹਨੂੰ ਉਹਦਾ ਮੁੱਲ ਤੋਂ ਜ਼ਿਆਦਾ ਤਾਂ ਉਹਨੂੰ ਕਿਰਾਇਆ ਪੈ ਜੂ ਤਾਂ ਉਸ ਤੋਂ ਜ਼ਿਆਦਾ ਪ੍ਰਾਈਸ ਤੁਸੀਂ ਕਿਸਾਨਾਂ ਨੂੰ ਇੱਥੇ ਹਾਂਜੀ ਇੱਥੇ ਦੇ ਰਿਹਾ ਸੀ ਛੋਟੇ ਕਿਸਾਨਾਂ ਨੂੰ ਮੇਰਾ ਨਾਮ ਬਲਵਿੰਦਰ ਸਿੰਘ ਪਿੰਡ ਮਹਾਲਮ ਦੇਖੋ ਕਰੀਬ 2 ਮਹੀਨੇ ਪਹਿਲਾਂ ਇੱਕ ਪਿੰਡ ਮਹਾਲਮ ਦੇ ਵਿੱਚ ਸਾਡੇ ਜਿਹੜੇ ਬਾਗਵਾਨੀ ਮਿਨਿਸਟਰ ਨੇ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਸਪੀਕਰ ਸਾਹਿਬ ਔਰ ਕੁਛ ਅਫਸਰ ਸਾਹਿਬਾਨ ਉੱਥੇ ਆਏ ਸੀਗੇ ਔਰ ਇੱਕ ਬਹੁਤ ਵੱਡਾ ਕੈਂਪ ਲੱਗਿਆ ਸੀਗਾ ਉਹਦੇ 'ਚ ਬਾਗਵਾਨੀ ਨੂੰ ਲੈ ਕੇ ਮਿਰਚ ਕਲੱਸਟਰ ਨੂੰ ਲੈ ਕੇ ਡਿਸਕਸ਼ਨਸ ਹੋਈਆਂ ਸੀ ਉਹਦੇ 'ਚ ਕੁਛ ਕਿਸਾਨਾਂ ਨੇ ਆਪਦੀਆਂ ਕੁਛ ਜਿਹੜੀਆਂ ਉਹਨਾਂ ਨੂੰ ਇਸ ਕਿੱਤੇ ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ ਉਹਦੇ ਬਾਰੇ ਜ਼ਿਕਰ ਹੋਇਆ ਸੀ ਔਰ ਫਿਰੋਜ਼ਪੁਰ ਦੇ ਵਿੱਚ ਇੱਕ ਕਲੱਸਟਰ ਬਣਾਉਣ ਵਾਸਤੇ ਚਿਲੀ ਕਲੱਸਟਰ ਬਣਾਉਣ ਵਾਸਤੇ ਉਦੋਂ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਮੰਤਰੀ ਸਾਹਿਬ ਨੇ ਕਿਹਾ ਵੀ ਸੀਗਾ ਸਪੀਕਰ ਸਾਹਿਬ ਜਿਹੜੇ ਸੀ ਉਹ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੁਣ ਕਿਉਂਕਿ ਮਿਰਚ ਦਾ ਸੀਜ਼ਨ ਸ਼ੁਰੂ ਹੋ ਰਿਹਾ ਕਣਕ ਖਤਮ ਹੋਈ ਆ ਮਿਰਚਾਂ ਤੁਸੀਂ ਦੇਖੋ ਜਾ ਕੇ ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਆਈਆਂ ਹੋਈਆਂ ਨੇ ਤੋ ਮਿਰਚ ਨੂੰ ਲੈ ਕੇ ਜਦੋਂ ਸਾਡੇ ਕਿਸਾਨ ਵੀਰ ਆਊਟ ਆਫ ਪੰਜਾਬ ਜਾਂਦੇ ਨੇ ਅਤੇ ਉਹਨਾਂ ਨੂੰ ਰਾਹ ਦੇ ਵਿੱਚ ਜਾਂ ਪੁਲਿਸ ਪ੍ਰਸ਼ਾਸਨ ਜਾਂ ਕੋਈ ਸੇਲ ਟੈਕਸ ਜਾਂ ਦੂਜਾ ਤੀਜਾ ਜਿਹੜਾ ਹੈਗਾ ਉਹਨਾਂ ਨੂੰ ਬੜੀ ਦਿੱਕਤਾਂ ਆਉਂਦੀਆਂ ਨੇ ਉਹਦੇ ਸੰਬੰਧ ਦੇ ਵਿੱਚ ਔਰ ਉਸ ਤੋਂ ਇਲਾਵਾ ਜਿਹੜਾ ਇੱਥੇ ਸੁਕਾਉਣ ਦੇ ਵਿੱਚ ਮੰਡੀਆਂ ਦੇ ਵਿੱਚ ਲਿਆਉਣ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਜਾਂ ਕੋਈ ਹੋਰ ਜਿਹੜੇ ਮਾਫੀਆਜ਼ ਨੇ ਜਿਹੜੇ ਕਾਰੋਬਾਰੀ ਨੇ ਉਹਨਾਂ ਵੱਲੋਂ ਇਹਨਾਂ ਦੀ ਕੋਈ ਧੱਕੇਸ਼ਾਹੀ ਹੁੰਦੀ ਹੈ ਉਹਦੇ ਸੰਬੰਧ ਦੇ ਵਿੱਚ ਇਹ ਅੱਜ ਇਕੱਠੇ ਹੋਏ ਸੀ ਔਰ ਇਹਨਾਂ ਨੇ ਮਾਨਯੋਗ ਸਪੀਕਰ ਸਾਹਿਬ ਨੂੰ ਫਰਿਆਦ ਕੀਤੀ ਸੀ ਅਤੇ ਉਹਨਾਂ ਦੀ ਜਿਹੜੀ ਫਰਿਆਦ ਦੇ ਉੱਤੇ ਮਾਨਯੋਗ ਸਪੀਕਰ ਸਾਹਿਬ ਅੱਜ ਤਲਵੰਡੀ ਭਾਈ ਆਏ ਸੀਗੇ ਔਰ ਇੱਥੇ ਬੈਠ ਕੇ ਸਾਰੀਆਂ ਡਿਸਕਸ਼ਨਾਂ ਹੋਈਆਂ ਕਾਫੀ ਡਿਸਕਸ਼ਨਸ ਜਿਹਦੇ 'ਤੇ ਉਹਨਾਂ ਦੀ ਪੈਦਾਵਾਰ ਨੂੰ ਲੈ ਕੇ ਹੈ ਉਹਨਾਂ ਦੀ ਕਾਸਟਿੰਗ ਨੂੰ ਲੈ ਕੇ ਹੈ ਉਹਨਾਂ ਦੀ ਫਸਲ ਨੂੰ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਲਿਆ ਕੇ ਸੁੱਕਣੇ ਪਾਉਣਾ ਔਰ ਉਹਦੇ 'ਤੇ ਬਣਦੀ ਜਿਹੜੀ ਚਾਰਜ ਡਿਊਟੀ ਹੈ ਜਾਂ ਮਾਰਕੀਟ ਫੀਸ ਵਗੈਰਾ ਉਹਦੇ 'ਤੇ ਕਾਫੀ ਡਿਸਕਸ਼ਨਸ ਹੋਈਆਂ ਡਿਪਟੀ ਕਮਿਸ਼ਨਰ ਸਾਹਿਬ ਰਾਜੇਸ਼ ਧੀਮਾਨ ਜੀ ਵੀ ਉੱਥੇ ਹਾਜ਼ਰ ਸੀ ਅਤੇ ਮੈਂ ਮੇਰੇ ਨਾਲ ਸਾਥੀ ਵਿਧਾਇਕ ਸਾਡੇ ਫੌਜਾ ਸਿੰਘ ਸਰਾਰੀ ਸਾਹਿਬ ਗੁਰੂ ਹਰ ਸਾਹਿਬ ਤੋਂ ਔਰ ਮੇਰੇ ਸਾਥੀ ਰਣਬੀਰ ਸਿੰਘ ਭੁੱਲਰ ਸਾਹਿਬ ਫਿਰੋਜ਼ਪੁਰ ਸ਼ਹਿਰੀ ਹਲਕੇ ਤੋਂ ਉਹ ਵੀ ਇੱਥੇ ਬੈਠੇ ਸੀ ਕਿਉਂਕਿ ਜ਼ਿਆਦਾਤਰ ਜਿਹੜੀ ਮਿਰਚ ਹੈਗੀ ਆ ਉਹ ਮੇਰੇ ਆਪਣੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਹੁੰਦੀ ਹੈ ਜਿਹਦੇ 'ਚ ਸਾਡਾ ਇੱਕ ਕਈ ਪਿੰਡ ਨੇ ਜਿਵੇਂ ਮਹਾਲਮ ਹੋ ਗਿਆ ਔਰ ਕਾਫੀ ਏਰੀਆ ਦੇ ਵਿੱਚ ਜਿਹੜੀ ਮਿਰਚ ਹੁੰਦੀ ਆ ਸਰ ਜਿੱਦਾਂ ਕਿ ਫਿਰੋਜ਼ਪੁਰ ਦੀ ਮਿਰਚ ਪੂਰੇ ਦੇਸ਼ ਭਰ ਦੇ ਵਿੱਚ ਮਸ਼ਹੂਰ ਹੈਗੀ ਆ ਤਾਂ ਇੱਥੋਂ ਦੇ ਜਿਹੜੇ ਕਿਸਾਨਾਂ ਨੂੰ ਦੂਰ ਤੱਕ ਇਹਨਾਂ ਦੀ ਮਿਰਚ ਪਹੁੰਚਾਉਣ ਦੇ ਵਿੱਚ ਪੰਜਾਬ ਸਰਕਾਰ ਕਿਸ ਤਰੀਕੇ ਨਾਲ ਇਹਨਾਂ ਦੀ ਮਦਦ ਕਰੇ ਕਿਉਂਕਿ ਇੱਥੋਂ ਦੀ ਪੈਦਾਵਾਰੀ ਪੂਰੇ ਦੇਸ਼ ਭਰ ਦੇ ਵਿੱਚ ਜਾ ਰਹੀ ਹੈ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਜਦੋਂ ਅੱਜ ਮੈਨੂੰ ਪਤਾ ਲੱਗਿਆ ਕਿ ਕਰੀਬ ਕਰੀਬ 7-8 ਕਰੋੜ ਰੁਪਏ ਦੀ ਜਿਹੜੀ ਮਿਰਚ ਹੈਗੀ ਆ ਉਹ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਇਕੱਲੀ ਹੁੰਦੀ ਹੈ ਔਰ ਇਸ ਜਿਹੜੀ ਐਡੀ ਵੱਡੀ ਗਿਣਤੀ ਦੇ ਵਿੱਚ ਜੇ ਪ੍ਰੋਡਕਸ਼ਨ ਹੋ ਰਹੀ ਹੈ ਤਾਂ ਉਹਦਾ ਸਹੀ ਦਾਮ ਮਿਲਣਾ ਔਰ ਸਹੀ ਜਿਹੜੇ ਹੈਗੇ ਹੱਥਾਂ ਤੱਕ ਜਾਣੀ ਇਹ ਬਹੁਤ ਜ਼ਰੂਰੀ ਹੈ ਔਰ ਸੈਕਿੰਡ ਹੈਗੇ ਵੀ ਇਹਨਾਂ ਨੂੰ ਜੇ ਅਸੀਂ ਹੋਰ ਪ੍ਰਮੋਟ ਕਰੀਏ ਤਾਂ ਜਿਹੜੀ 7-8 ਕਰੋੜ ਦੀ ਜਿਹੜੀ ਮਿਰਚ ਹੈ ਇਹਦੀ ਪ੍ਰੋਡਕਸ਼ਨ ਵਧਾ ਕੇ ਅਸੀਂ ਕਰੀਬ 10 ਕਰੋੜ ਤੱਕ ਲਿਜਾ ਸਕਦੇ ਹਾਂ ਔਰ ਇੱਕ ਬਹੁਤ ਅੱਛਾ ਵਧੀਆ ਹੱਬ ਬਣ ਸਕਦਾ ਉਹਦੇ ਵਾਸਤੇ ਹੀ ਜਿਹੜਾ ਇੱਥੇ ਮਿਰਚ ਜਿਹੜਾ ਕਲੱਸਟਰ ਹੈ ਉਹਦੀ ਅਸੀਂ ਡਿਮਾਂਡ ਮੈਂ ਵੀ ਰੱਖੀ ਸੀ ਕਿਉਂਕਿ ਜਦੋਂ ਸਰਦਾਰ ਫੌਜਾ ਸਿੰਘ ਸਰਾਜੀ ਸਾਹਿਬ ਬਾਗਵਾਨੀ ਮਿਨਿਸਟਰ ਸੀ ਇਹ ਗੱਲ ਮੇਰੀ ਉਹਨਾਂ ਨਾਲ ਉਦੋਂ ਵੀ ਹੋਈ ਸੀਗੀ ਔਰ ਇੱਥੇ ਇੱਕ ਅਸੀਂ ਬਾਗਵਾਨੀ ਅਸਟੇਟ ਬਣਾਉਣ ਵਾਸਤੇ ਜਿਹੜੀ ਗੱਲ ਵੀ ਚੱਲੀ ਸੀ ਅਤੇ ਬਾਗਵਾਨੀ ਅਫਸਰਾਂ ਨਾਲ ਮੇਰੀ ਮੀਟਿੰਗ ਵੀ ਹੋਈ ਸੀਗੀ ਅਤੇ ਲੱਗਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਬਾਹਰਲੇ ਮੁਲਕਾਂ ਤੱਕ ਇੱਥੋਂ ਦੀ ਮਿਰਚ ਜਿਹੜੀ ਜਾਏਗੀ ਬਿਲਕੁਲ ਜਾਏਗੀ ਜੀ ਫਿਰੋਜ਼ਪੁਰ ਜਿਹੜਾ ਹੈਗਾ ਵੈਸੇ ਵੀ ਸਬਜ਼ੀ ਬੈਲਟ ਹੈਗਾ ਸਬਜ਼ੀ ਦੇ ਖੇਤਰ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਸਭ ਤੋਂ ਵੱਡੀ ਮੰਡੀ ਹੈ ਕਿਉਂਕਿ ਜਦੋਂ ਕਿਸਾਨ ਵੀ ਡਿਸਕਸ਼ਨਸ ਕਰ ਰਹੇ ਸੀ ਉਹ ਆਪਣੀਆਂ ਸਮੱਸਿਆ ਦੱਸ ਰਹੇ ਸੀ ਉਦੋਂ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਮਲੇਰਕੋਟਲੇ ਤੋਂ ਮਲੇਰਕੋਟਲਾ ਹੈਗਾ ਜਿਹੜੀ ਡੇ ਟਾਈਮ ਮੰਡੀਆਂ ਚੱਲਦੇ ਨੇ ਮਲੇਰਕੋਟਲਾ ਉੱਥੇ 2 ਮਹੀਨੇ ਮੰਡੀ ਚੱਲਦੀ ਲੇਕਿਨ ਫਿਰੋਜ਼ਪੁਰ ਦੀ ਮੰਡੀ ਇੱਕ ਇੱਦਾਂ ਦੀ ਜਿਹੜੀ ਕਰੀਬ 8 ਮਹੀਨੇ ਚੱਲਦੀ ਹੈ ਸੋ
जिहड़ी सरकार है माननीय मुख्यमंत्री सरदार भगवंत सिंह मान जी की अगवाई हेठ साढ़े मिनिस्टर साहबान साढ़े चेतन सिंह जोड़ामाजरा साहब और साढ़े खेतीबाड़ी मंत्री सरदार कुलदीप सिंह धालीवाल साहब समुची सरकार जिहड़ी हैगी किसान वीरां दे नाल खड़ी है उन्हां दा उन्हां दी जिहड़ी उपज हैगी जिहड़ी उन्हां दी जीन्स है प्रोडक्शन उन्हां दी बकायदा उन्हां दा समर्थन मुल जिहड़ा सरकार वल्लों फिक्स किया गया वधिया रेट असीं भी देंगे और असीं खुद इहनूं मोनीटर करांगे भी इहनां नूं कितें कोई दिक्कत ना आवे।